ਧਾਰੀਵਾਲ ਪੁਲਿਸ ਨੂੰ ਨਜਾਇਜ਼ ਸ਼ਰਾਬ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਥਾਣਾ ਧਾਰੀਵਾਲ SHO ਮਨਜੀਤ ਸਿੰਘ ਨੇ ਦੱਸਿਆ ਕਿ ASI ਗੁਰਮੇਜ ਸਿੰਘ ਅਤੇ ਰਜਿੰਦਰ ਸਿੰਘ ਅਤੇ ASI ਪ੍ਰਕਾਸ਼ ਚੰਦ ਪੁਲਿਸ ਪਾਰਟੀ ਨਾਲ ਵੱਖ ਵੱਖ ਨਾਕਿਆਂ ਦੇ ਦੌਰਾਨ ਭਾਰੀ ਮਾਤਰਾ ਵਿੱਚ ਨਜਾਇਜ਼ ਸ਼ਰਾਬ ਬਰਾਮਦ ਕੀਤੀ ਅਤੇ SHO ਮਨਜੀਤ ਸਿੰਘ ਨੇ ਦੱਸਿਆ ਕਿ ਮੁਖਤਾਰ ਸਿੰਘ ਪੁੱਤਰ ਹਰਭਜਨ ਸਿੰਘ ਥਾਣਾ ਭੈਣੀ ਮੀਆਂ ਖਾਂ ਜੋ ਕਿ ਨਜਾਇਜ਼ ਸ਼ਰਾਬ ਦਾ ਧੰਦਾ ਕਰਦਾ ਸੀ ਪਾਸੋਂ 100 ਬੋਤਲਾਂ ਅਤੇ ASI ਗੁਰਮੇਜ ਸਿੰਘ ਨੇ ਰਾਜੂ ਪੁੱਤਰ ਮੋਹਨ ਸਿੰਘ ਵਾਸੀ ਲੇਹਲ ਪਾਸੋਂ 100 ਬੋਤਲਾਂ ਅਤੇ ਪ੍ਰਕਾਸ਼ ਚੰਦ ਨੇ ਹਰੁਣ ਮਸੀਹ ਪੁੱਤਰ ਨਿਆਮਤ ਮਸੀਹ ਵਾਸੀ ਰਜਾਦੀਆਂ ਪਾਸੋਂ 50 ਬੋਤਲਾਂ ਨਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਨੇ। ਇਹਨਾਂ ਦੇ ਖਿਲਾਫ਼ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਸਵੇਰ ASI ਗੁਰਮੇਜ ਸਿੰਘ ਅਤੇ HC ਰਜਿੰਦਰ ਸਿੰਘ ਅਤੇ ASI ਪ੍ਰਕਾਸ਼ ਚੰਦ ਦੀ ਪੁਲਿਸ ਪਾਰਟੀ ਨੇ ਵੱਖ ਵੱਖ ਇਤਲਾਵਾਂ ਦੇ ਆਧਾਰ ਦੇ ਉੱਤੇ ਜਿਹੜਾ ਮੁਖਤਿਆਰ ਸਿੰਘ ਉਰਫ ਬੋੜਾ ਪੁੱਤਰ ਹਰਭਜਨ ਸਿੰਘ ਵਾਸੀ ਮੌਜਪੁਰ ਥਾਣਾ ਭੈਣੀ ਮੀਆਂ ਖਾਂ ਜੋ ਕਿ ਉੱਥੋਂ ਸ਼ਰਾਬ ਨਜਾਇਜ਼ ਲਿਆ ਕੇ ਇੱਧਰ ਏਰੀਏ ਵਿੱਚ ਵੇਚਦਾ ਸੀ ਉਹਦੇ ਪਾਸੋਂ ਮੋਟਰਸਾਈਕਲ ਸਮੇਤ 100 ਬੋਤਲ ਸ਼ਰਾਬ ਨਜਾਇਜ਼ ਬਰਾਮਦ ਕੀਤੀ ਹੈ ਅਤੇ ASI ਗੁਰਮੇਜ ਸਿੰਘ ਨੇ ਰਾਜੂ ਪੁੱਤਰ ਮੋਹਨ ਸਿੰਘ ਵਾਸੀ ਪਿੰਡ ਲੇਹਲ ਜੋ ਸਾਡਾ ਥਾਣੇ ਦਾ BC ਵੀ ਆ ਅਤੇ ਕਾਫ਼ੀ ਸ਼ਰਾਬ ਜਿਹੜਾ ਵੇਚਣ ਦਾ ਧੰਦਾ ਕਰਦਾ ਸੀ ਉਹਨੂੰ ਵੀ 100 ਬੋਤਲ ਸ਼ਰਾਬ ਸਮੇਤ ਅੱਜ ਗ੍ਰਿਫਤਾਰ ਕੀਤਾ ਵਾ ਅਤੇ ਤੀਜੇ HC ਬਲਵਿੰਦਰ ਸਿੰਘ ਨੇ HC ਪ੍ਰਕਾਸ਼ ਚੰਦ ਨੇ ਹਰੂਣ ਮਸੀਹ ਪੁੱਤਰ ਨਿਆਮਤ ਮਸੀਹ ਵਾਸੀ ਸ਼ਾਹਪੁਰ ਜਾਦਾ ਨੂੰ ਵੀ 50 ਬੋਤਲਾਂ ਸ਼ਰਾਬ ਨਜਾਇਜ਼ ਸਮੇਤ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ਼ ਮੁਕੱਦਮਾ ਦਰਜ ਕਰ ਦਿੱਤਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤਫਤੀਸ਼ ਚੱਲ ਰਹੀ ਆ ਉਹਨਾਂ ਤੋਂ ਬਰੀਕੀ ਨਾਲ ਪੁੱਛਗਿੱਛ ਕਰ ਰਹੇ ਹਾਂ ਕਿ ਤੁਸੀਂ ਇਹ ਕਦੋਂ ਤੋਂ ਇਹ ਧੰਦੇ ਵਿੱਚ ਫਸੇ ਹੋਏ ਹੋ ਅਤੇ ਇਹਨਾਂ ਨੂੰ ਜਿੱਥੇ ਜਿੱਥੇ ਇਹ ਸ਼ਰਾਬ ਵੇਚਦੇ ਨੇ ਜਾਂ ਜਿਹਨਾਂ ਜਿਹਨਾਂ ਨੂੰ ਇਹ ਸਪਲਾਈ ਕਰਦੇ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਅਤੇ ਇਹ ਕੜੀ ਨੂੰ ਜਿਹੜਾ ਖਤਮ ਕੀਤਾ ਜਾਊਗਾ ਜੀ। ਆਵਾਜ਼ ਕੰਪਨੀ ਵੀ ਧਾਰੀਵਾਲ ਸਾਹਿਬ ਤੋਂ ਲਾਲ ਸ਼ਰਮਾ ਦੀ ਰਿਪੋਰਟ।